दस पंजाबी देखने वाले तो पंजाबी माँ बोली प्यार करने वाले प्यारे प्यारे पंजाबियों मेरे वालों प्यार भरी सत श्री अकाल। मैं हाजिर हाँ जी जगतार सिंह जग्गी अज का खास तो लाइव प्रोग्राम लैके थोड़े वास्ते मोरगेज एडवाइजर मोहन सिंह चीमा जी जेंडर मोरगेज एंड रियल अस्टेट तो अक्सर बड़े लंबे समय तो असी तुहाडे नाल गलबात करते आ रहे हैं जानकारी तुहानू जिहड़े साडे घरां विच बैठे दर्शक आ उन्हां नू दिंदे आ रहे हैं और चंगी गल यह है कि यह जानकारी बहुत सारे लोगों के काम आउंदी चाहे वह कैलीफोर्निया दे विच रहिंदे रहे चाहे कितें होर जगह रहिंदे ने। सो असी मोहन सिंह चीमा जी साडे नाल जुड़दे ने अज भी जुड़े ने फोन के जरिए वो जानकारी देणगे ते चलो जानकारी तो जानकारी है नोट कर लो जे फिर भी जानकारी जिहड़ी है दुबारा चाहीदी होवे कुछ भुल जाओ तो कॉल करके जरूर पता कर सकते हो नंबर इन्हां दा स्क्रीन ते हुणे आएगा ते नाल दी नाल मेरे कोलों भी नंबर लै सकते हो। मोहन सिंह चीमा जी उन्हां दा स्वागत करदे आ। चीमा भाई सत श्री अकाल जी बहुत बहुत स्वागत जी। जी जगी भाजी बहुत बहुत पहला सब नू सब श्रोतियां नू सब दर्शकां नू मेरे वालों प्यार भरी सत श्री अकाल जी आप जी नू सत श्री अकाल जी। वाह जी वाह पहला तो बहुत बहुत तुहाडा धन्नवाद जी। एक तो तुसीं जस पंजाबी नाल भी लंबे समय तो जुड़े हो सानू बहुत वड्डा तुहाडा सहयोग कह लो सपोर्ट कह लो हैल्प कह लो हैगी है जी। तो सैकंड मैं तुहाडा धन्नवाद करना चाहुंदा जस पंजाबी वालों भी तो पूरी दुनिया में बैठे पंजाबियों वालों भी कि तुसीं साडे जिहड़ा मिस एंड मिसेज पंजाबन 16 अक्तूबर नू हो रहा एले दे विच लाइव वर्ल्ड वाइड दिखाया जाएगा वो तुम प्लैटीनम स्पोंसर भी हो ये वास्ते भी थोड़ा बहुत बहुत धन्यवाद जी बहुत थोड़ी मेहरबानी। जगी भाई थैंक यू वेरी मच। मैं भी थोड़ा बहुत धन्यवाद करना भी तुम सू वास्ते इंट्रोड्यूस किया और सू जानकारी दी और मैं सब पार्टिसिपेंट्स कंटेस्टेंट्स जी भी ताकि टीम हैगी मिस कमी वर्मा सबू बहुत बधाई देना भी तुम एडा वा उपराला जोड़ा है वो कर रहे हो ताकि चलो भी अपना ये जो प्रोग्राम हैगा भी सारे ये पार्टिसिपेंट है पार्टिसिपेट करके परफॉर्मेंस करके जो भी उन्होंने इनाम मिलते हैं जो भी सिलेक्ट होंगे ने मैं सबनों अपने वालों भी बेस्ट ऑफ लक कहना चाहना और बेस्ट विशेज देना। थैंक यू जी थैंक यू। यहोजे प्रोग्राम थोड़े वर्गिया शख्सियत जी है जी उन्होंने आसरे ना ही होंगे उन्होंने सहयोग ना होंगे बहुत मेहरबानी। तो हूँ असी गल करिए जी उड़ीक कर रहे होंगे साढ़े दर्शक जानकारी लैन वास्ते मोरगेज की पहला गल करते हैं रियल स्टेट के चलो बाद करा तो सुख नाल वाहवा चंगी रौनक लगी हुई है जी अजे भी घर की और रीफाइनेंस वाले की। हाँ जी सो जगी भाजी बिल्कुल सही गल है पहला तो मैं जी अपनी आई डी जी दस देना सारे सब दर्शकों भी जी सा जेंडर मोरगेज ना जी लोन संबंधी जो लोन करने वही जी आई डी हैगी एनएमएस आई नंबर 698952 हैगी जी। ये जी अभी लोनस हैगी है पूरी स्टेट ऑफ वाशिंगटन जिदे कैंट कोमा ओलंपिया तो पूरी स्टेट ऑफ कैलीफोर्निया कोई भी शहर कैलीफोर्निया हो कह लो भी होम लोन की सर्विस जी है वह असं देने जी। तो जी सा जेंडर रियल स्टेट ना जुड़ी आई डी हैगी है रियल स्टेट ना संबंधित काम करने डी आर ई नंबर हैगा जी 02067197। जगी भाजी मैं ये भी दस दें भी जो रियल स्टेट का काम हैगा मेन सा काम हैगा असी वास्ते सा लाइसेंस जोड़ा है वो सिर्फ स्टेट ऑफ कैलीफोर्निया वास्ते हैगा जो कैलीफोर्निया किसी ने घर की खरीद फरोद करनी हो तो उस बारे सा जरूर सलाह मशवरा कर सकते हैं। बाकी जी हम जो थोड़े सवाल वाल आ जाइए भी मार्केट इस वे कह लो भी रियल स्टेट की या मॉर्गेज की गल करो देखिए भाई कोई फर्क नहीं पै रहा काफी ना जब तक कोविड शुरू होया पता नहीं की मार्केट में भी की हो गया उपर ही जाती पी है एक तो सानू लोगों को कोविड होया भी असं परेशान हाँ उतो घर की परेशानी भी हैगी भी घर दया जिन्हें को घर है वह बड़े खुश ने क्योंकि उन्होंने घर वैल्यू बड़ी बन गई जेडे घर लैन ली जाते हैं उन्होंने घर महंगे पर पैदा ने पर खुश लग रहा जी है तो मॉर्गेज रेट बड़े घट है। हाँ इंटरस्ट रेट मेरे ख्याल है कोई फर्क नहीं पा ना मैं कहना बहुत घट है खास कर जिन्होंने रीफनैस नहीं कराया ना जो वो पता करना इस चीज वास्ते तो रेट जगी भाजी अनबिलीवेबली लो चल रहे इस वे सो दो पक्षों जो अभी चीज न देखिए ना तो जी मार्केट के एक चीज जी चमक जी चमक रही है इस वे रियल स्टेट की मार्केट हैगी है तो दूजी चीज जी चमक रही है वह व्याज हैगी है भी व्याज इन्ने घट नजर आते हर पासों खबर थानू डाक मेल भी आती होगी अज कराओ रीफाइनेंस वालों की भी अजे काफ़ी लंबी लाइन है काफ़ी लोग है काफ़ी लोग वो ने जिन्ह ने कोविड के दौरान पेमेंटा रोकिया से हुण बराबर कर दित्तियां सो रीफाइनेंस
ਦੀ ਕੀ ਸਥਿਤੀ ਹੈਗੀ ਹੈ ਜੀ ਭਈ ਇਹ ਰੇਟ ਕੋਈ ਇਨਕਰੀਜ਼ ਹਜੇ ਤਾਂ ਨਹੀਂ ਹੋਇਆ ਕੋਈ ਇਹਦਾ ਨਹੀਂ ਵਧੇ ਤਾਂ ਨਹੀਂ ਹੈਗੇ ਘੱਟੇ ਜੂੜ ਹੈਗੇ ਆ ਆਪਣੇ ਜਗੀ ਭਾਜੀ ਰੇਟ ਜਿਹੜੇ ਹੈਗੇ ਆ ਅੱਜ ਦੀ ਜੇ ਅਸੀਂ ਤਰੀਕ ਦੀ ਗੱਲ ਕਰੀਏ ਤੇ ਤੁਹਾਨੂੰ ਮੈਂ ਐਗਜ਼ਾਮਪਲ ਦੇਣ ਲੱਗਾ ਇੱਕ ਸਪੋਜ਼ ਕਰੋ ਜੇ ਕੋਈ ਬੰਦਾ ਅਪਲਾਈ ਕਰਦਾ ਹੈ ਉਹਨਾਂ ਦੇ ਘਰ ਦਾ ਲੋਨ ਬੈਲੈਂਸ ਜਿਹੜਾ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰਿੰਸੀਪਲ ਬੈਲੈਂਸ ਉਹ 3 ਲੱਖ ਤੋਂ ਲੈ ਕੇ 5,48,000 ਦੇ ਦਰਮਿਆਨ ਹੈਗਾ ਇਹ ਉਹਨਾਂ ਦਾ ਆਪਣਾ ਘਰ ਹੈ ਉਹਦੇ 'ਚ ਰਹਿੰਦੇ ਨੇ ਪ੍ਰਾਇਮਰੀ ਰੈਜੀਡੈਂਸ ਹੈਗੀ ਹੈ ਫਾਈਕੋ ਸਕੋਰ ਵੀ ਉਹਨਾਂ 740 ਦੇ ਉੱਪਰ ਹੈਗਾ ਘਰ ਦੇ ਵਿੱਚ ਕਹੋ ਵੀ 30-40% ਦੀ ਐਕੁਇਟੀ ਵੀ ਬਣੀ ਹੋਈ ਹੈ ਤੇ ਉਹਨਾਂ ਵਾਸਤੇ ਜਿਹੜਾ 15 ਸਾਲ ਦਾ ਰੇਟ ਅੱਜ ਦਾ ਹੈਗਾ ਉਹ 1.99 ਫਿਕਸ ਹੈਗਾ ਜੀ 15 ਸਾਲ ਦਾ ਇਹਦਾ APR ਹੈਗਾ 2.25 ਤੇ ਤੁਸੀਂ ਆਪ ਹੀ ਦੇਖ ਲਓ ਜਦੋਂ ਮੈਂ ਇਹੋ ਜਿਹੀ ਗੱਲ ਕਹਿੰਦਾ ਵੀ ਆਹ ਰੇਟ ਹੈਗੇ ਨੇ ਅੱਜ ਦੇ ਟਾਈਮ ਦੇ ਤੇ ਇਹ ਅਨਬਿਲੀਵੇਬਲੀ ਮੇਰੇ ਵਾਸਤੇ ਵੀ ਤੇ ਜਿਹੜੇ ਜਿਹੜੇ ਸ਼ੋਅ ਨੂੰ ਸੁਣ ਰਹੇ ਉਹਨਾਂ ਵਾਸਤੇ ਵੀ ਬੜੀ ਹੈਰਾਨਗੀ ਦੀ ਗੱਲ ਹੁੰਦੀ ਵੀ ਇੰਨੇ ਘੱਟ ਰੇਟ ਜਿਹੜੇ ਕਿ ਮੌਰਗੇਜ ਦੀ ਗੱਲ ਕਰ ਰਿਹਾ ਸੀ ਮੈਂ ਇਹ ਨਹੀਂ ਗੱਲ ਕਰ ਰਿਹਾ ਵੀ ਤੁਸੀਂ ਗੱਡੀ ਲੈ ਲਓ ਜਾਂ ਤੁਹਾਨੂੰ ਮੈਂ ਕੋਈ ਸਪੈਸ਼ਲ ਦੇ ਰਿਹਾ 6 ਮਹੀਨੇ ਬਾਅਦ ਫਿਰ ਚੇਂਜ ਹੋ ਜਾਊਗਾ ਇਹ ਫਿਕਸ ਰੇਟ ਹੈਗਾ 15 ਵਾਸਤੇ 15 ਸਾਲਾਂ ਵਾਸਤੇ ਸੋ ਵੈਰੀ ਗੁੱਡ ਟਾਈਮ ਜਿਹਨੇ ਰੀਫਾਈਨੈਂਸ ਨਹੀਂ ਕਰਾਇਆ ਜੇ ਉਹਨਾਂ ਨੂੰ ਲੱਗਦਾ ਮੈਨੂੰ ਰੇਟ ਬੜੇ ਵਧੀਆ ਹੈਗੇ ਨੇ ਤੇ ਪਲੀਜ਼ ਸਾਡੇ ਨਾਲ ਕੰਟੈਕਟ ਕਰਨ ਜਿਹੜਾ ਮੇਰਾ ਨੰਬਰ ਹੈਗਾ 5609905275 ਜੇ ਤੁਸੀਂ ਟੋਲ ਫਰੀ ਨੰਬਰ ਹੈਗਾ ਜੇ ਤੁਸੀਂ ਕਿਤੇ ਵੀ ਅਮਰੀਕਾ 'ਚ ਸੁਣ ਰਹੇ ਹੋ ਤੁਹਾਨੂੰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਉਹ ਹੈਗਾ ਜੀ 855-905-2575 ਇਹ ਨੰਬਰ ਤੁਸੀਂ ਵਾਸ਼ਿੰਗਟਨ ਕੋਲੋਰਾਡੋ ਭਾਵੇਂ ਇੱਧਰ ਪੂਰੇ ਕੈਲੀਫੋਰਨੀਆ ਦੀ ਕਿਤੇ ਵੀ ਹੋਰ ਵੀ ਸਟੇਟ 'ਚ ਹੋ ਤੁਸੀਂ ਸਾਡੇ ਨਾਲ ਕਾਲ ਕਰਕੇ ਸਲਾਹ ਮਸ਼ਵਰਾ ਕਰ ਸਕਦੇ ਜੀ ਆਹ ਨੰਬਰਾਂ ਦੀ ਆਪਾਂ ਗੱਲ ਕੀਤੀ ਜੀ ਮਾਮਾ ਜੀ ਮੈਂ ਥੋੜ੍ਹੀ ਜਿਹੀ ਇੱਕ ਕਲੀਅਰ ਕਰ ਦੇਵਾਂ ਸਾਡੇ ਦਰਸ਼ਕਾਂ ਵਾਸਤੇ ਅਤੇ ਜਿਹੜਾ ਤੁਸੀਂ ਲੋਨ ਹੈਗਾ ਅਸੀਂ ਗੱਲ ਕਰਦੇ ਮੋਰਗਾਜ ਦੀ ਗੱਲ ਕਰਦੇ ਰੀਫਾਈਨੈਂਸ ਦੀ ਗੱਲ ਕਰਦੇ ਇਹ ਤੁਸੀਂ ਕੈਲੀਫੋਰਨੀਆ ਦੇ ਨਾਲ ਨਾਲ ਕੋਲੋਰਾਡੋ ਅਤੇ ਵਾਸ਼ਿੰਗਟਨ ਵਿੱਚ ਵੀ ਕਰਦੇ ਹੋ ਨਹੀਂ ਬਿਲਕੁਲ ਜੀ ਬਿਲਕੁਲ ਹਾਂਜੀ ਰੀਅਲ ਸਟੇਟ ਦਾ ਕੈਲੀਫੋਰਨੀਆ ਹਾਂਜੀ ਰੀਅਲ ਸਟੇਟ ਦਾ ਜਿਹੜਾ ਮੇਨ ਸਾਡਾ ਕੰਮ ਹੈਗਾ ਅਸੀਂ ਰੀਅਲ ਸਟੇਟ ਦਾ ਜਿਹੜਾ ਹੈਗਾ ਉਹ ਜਗੀ ਭਾਜੀ ਕੈਲੀਫੋਰਨੀਆ ਸਾਡੇ ਕੋਲ ਨਹੀਂ ਸਮਝ ਜਾਂਦੀ ਬਹੁਤ ਵੱਡੀ ਸਟੇਟ ਆ ਇੱਥੇ ਬਹੁਤ ਕੰਮ ਹੈਗਾ ਆਲਰੇਡੀ ਅਸੀਂ ਕਿਉਂਕਿ ਸਾਡਾ ਸਰਵਿਸ ਦੇਣ ਦਾ ਤਰੀਕਾ ਇਹ ਹੈਗਾ ਕਿ ਅਸੀਂ 1-on-1 ਸਰਵਿਸ ਦਿੰਦੇ ਹਾਂ ਵੀ ਜੇ ਤੁਸੀਂ ਕਾਲ ਕੀਤੀ ਤਾਂ ਅਸੀਂ ਕਾਲ ਤੁਹਾਡੀ ਚੱਕਦੇ ਹਾਂ ਅਤੇ ਇਸ ਕਾਰਨ ਸਾਡਾ ਅਸੀਂ ਕੈਲੀਫੋਰਨੀਆ ਵਿੱਚ ਐਸ ਓ ਰੱਖਿਆ ਹੋਇਆ ਆਉਣ ਵਾਲੇ ਟਾਈਮ ਜੇ ਸਾਨੂੰ ਲੱਗਿਆ ਸਾਡੇ ਕੋਲ ਕੁਝ ਹੋਰ ਕਪੈਸਿਟੀ ਵੱਧ ਜਾਂਦੀ ਹੈ ਤਾਂ ਫਿਰ ਅਸੀਂ ਦੂਜੀਆਂ ਸਟੇਟਾਂ ਵਿੱਚ ਵੀ ਇਹ ਸਰਵਿਸ ਪ੍ਰੋਵਾਈਡ ਕਰਾਂਗੇ ਪਰ ਫਿਲਹਾਲ ਜਿਹੜੀ ਰੀਅਲ ਸਟੇਟ ਦਾ ਕੰਮ ਹੈਗਾ ਵੀ ਜੇ ਕਿਸੇ ਨੇ ਘਰ ਵੇਚਣਾ ਜਾਂ ਖਰੀਦਣਾ ਹੈਗਾ ਕਮਰਸ਼ੀਅਲ ਹੋ ਗਿਆ ਇਹ ਸਾਰਾ ਕੰਮ ਅਸੀਂ ਸਟੇਟ ਆਫ ਕੈਲੀਫੋਰਨੀਆ 'ਚ ਕਰ ਰਹੇ ਹਾਂ ਹਾਂਜੀ ਪਹਿਲਾਂ ਫਿਲਹਾਲ ਕੈਲੀਫੋਰਨੀਆ ਦੀ ਹੀ ਗੱਲ ਕਰੀਏ ਤਾਂ ਤੁਹਾਡਾ ਬਹੁਤ ਸਾਰੇ ਤੁਸੀਂ ਆਫਿਸ ਵੀ ਨਵੇਂ ਬਣਾ ਲਏ 2 ਆਫਿਸ ਤੁਹਾਡੇ 3 ਆਫਿਸ ਹੋ ਗਏ ਨੇ ਕੰਮਕਾਰ ਵੀ ਐਗਰੀਕਲਚਰ ਦਾ ਵੀ ਨਾਲ ਕਰਦੇ ਹੋ ਬਿਜ਼ਨਸ ਲੋਨ ਜਿਹੜੇ ਹੈਗੇ ਨੇ ਲੋਕਾਂ ਦੇ ਉਹ ਵੀ ਨਾਲ ਕਰਵਾਉਂਦੇ ਹੋ ਸੋ ਇਸ ਕਰਕੇ ਬਹੁਤ ਜ਼ਿਆਦਾ ਤੁਸੀਂ ਬਿਜ਼ੀ ਹੈ ਪਰ ਫਿਰ ਵੀ ਲੋਕ ਚਾਹੁੰਦੇ ਨੇ ਜੀ ਲੋਕ ਇਨਕੁਆਇਰੀ ਵੀ ਕਰਦੇ ਨੇ ਜਿਵੇਂ ਅਸੀਂ ਖਾਸ ਤੌਰ 'ਤੇ ਈਸਟ ਕੋਸਟ ਦੀ ਗੱਲ ਕਰੀ ਦੀ ਹੈ ਵੀ ਸਾਨੂੰ ਇਧਰਲੇ ਪਾਸੇ ਵੀ ਸਹੂਲਤਾਂ ਪ੍ਰਦਾਨ ਕਰਾਓ ਅਤੇ ਅਸੀਂ ਕਹਾਂ ਵੀ ਜ਼ਰੂਰ ਆਉਣ ਵਾਲੇ ਸਮੇਂ 'ਚ ਸ਼ਾਇਦ ਕਰਨਗੇ ਸੋ ਅਸੀਂ ਕੈਲੀਫੋਰਨੀਆ ਦੀ ਰੀਫਾਈਨੈਂਸ ਦੀ ਗੱਲ ਕਰ ਰਹੇ ਸੀਗੇ ਜੀ ਇਹਦੀ ਅਤੇ ਨਾਲ ਫਾਈਨੈਂਸ ਨਵੇਂ ਘਰ ਜਿਹੜੇ ਨੇ ਅਤੇ ਜਿਹੜੇ ਨਵੇਂ ਘਰਾਂ ਦੀ ਅਵੇਲੇਬਿਲਟੀ ਕਹਿੰਦੇ ਜਦੋਂ ਕਿਸੇ ਚੀਜ਼ ਦੀ ਘੱਟ ਹੋਵੇ ਤਾਂ ਚੀਜ਼ ਕੁਦਰਤੀ ਤੌਰ 'ਤੇ ਮਹਿੰਗੀ ਹੁੰਦੀ ਚਾਹੇ ਉਹ ਆਪਾਂ ਕਿਸੇ ਸਬਜ਼ੀ ਦੀ ਗੱਲ ਕਰ ਲਈਏ ਮਟਰਾਂ ਦੀ ਗੱਲ ਕਰ ਲਈਏ ਅਤੇ ਚਾਹੇ ਘਰਾਂ ਦੀ ਗੱਲ ਕਰ ਲਈਏ ਸੋ ਘਰਾਂ ਦੀ ਇਹ ਵਧੀਆ ਜੀ ਇਨਵਰਟਰੀ ਜਾਂ ਨਹੀਂ ਹਜੇ ਕੋਈ ਹਾਂਜੀ ਘਰਾਂ ਦੀ ਦੇਖੋ ਇਨਵੈਂਟੋਰੀ ਤੇ ਨਹੀਂ ਵਧੀ ਜਾਏਗੀ ਭਾਜੀ ਇਹ ਜ਼ਰੂਰ ਹੈਗਾ ਵੀ ਘਰ ਜਿਹੜੇ ਸੇਲ ਤੇ ਲੱਗਦੇ ਪਏ ਆ ਉਹ ਥੋੜੀ ਜ਼ਿਆਦਾ ਦੇਰ ਤੱਕ ਟਿਕ ਰਹੇ ਆ ਉਹਦਾ ਰੀਜ਼ਨ ਇਹ ਹੈਗਾ ਕਿ ਜਿਹੜੀਆਂ ਪ੍ਰਾਈਸਿਸ ਹੈਗੀਆਂ ਕੰਜ਼ਿਊਮਰਸ ਉਹਨਾਂ ਨੇ ਜ਼ਿਆਦਾ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਅੱਛਾ ਬਹੁਤ ਜ਼ਿਆਦਾ ਹੁਣ ਜਿਹੜੇ ਬਾਇਰਸ ਹੈਗੇ ਥੋੜੀ ਜਿਹੀ ਚੁੱਕ ਭਰਾ ਜਾਂਦੇ ਵੀ ਹੁਣ ਇੰਨਾ ਪ੍ਰਾਈਸ ਵੀ ਘੱਟ ਦਈਏ ਕਿ ਨਾ ਦਈਏ ਸੋ ਪਰ ਇਹ ਇਨਵੈਂਟੋਰੀ ਜ਼ਿਆਦਾ ਵਧੀ ਨਹੀਂ ਹੈਗੀ ਹਾਲੇ ਵੀ ਬਾਇਰਸ ਬਹੁਤ ਜ਼ਿਆਦਾ ਨੇ ਔਰ ਜਿਹੜੇ ਸੈਲਰਸ ਦੀ ਜਿਹੜੀ ਕਹਿ ਲਓ ਵੀ ਜਿਹੜੀ ਲਾਈਨ ਆ ਥੋੜੀ ਛੋਟੀ ਹੈਗੀ ਹੈ ਡਿਮਾਂਡ ਬਹੁਤ ਜ਼ਿਆਦਾ ਹੈਗੀ ਹਜੇ ਵੀ ਨਾ ਘਰ ਐਡੀ ਜਲਦੀ ਬਣਦੇ ਨਹੀਂ ਪਏ ਨਵੇਂ ਸੋ ਉਹਨਾਂ ਦੇ ਕਾਰਨ ਘਰਾਂ ਦੀਆਂ ਪ੍ਰਾਈਸਿਸ ਹਾਲੇ ਵੀ ਕਹਿ ਲਓ ਵੀ ਉੱਪਰ ਹੀ ਹੈਗੀਆਂ ਨੇ ਥੱਲੇ ਨਹੀਂ ਆ ਰਹੀਆਂ ਜੀ ਇਸ ਵੇਲੇ ਅਤੇ ਹਾਂਜੀ ਪਹਿਲਾਂ ਇਹ ਸੀਗਾ ਵੀ ਬਿਲਕੁਲ ਮੂੰਹ ਮੰਗਿਆ ਜੋ ਕਿਸੇ ਨੇ ਮੂੰਹ 'ਚੋਂ ਕੱਢਤਾ ਲੋਕ ਕਰਦੇ ਸੀ ਪਰ ਹੁਣ ਮੂੰਹ ਮੰਗਿਆ ਲੋਕ ਮੰਗਣ ਹੀ ਬਹੁਤ ਜ਼ਿਆਦਾ ਲੱਗ ਗਏ ਅਤੇ ਲੋਕ ਫਿਰ ਥੋੜ੍ਹੇ ਜਿਹਾ ਜਕਣ ਲੱਗ ਗਏ ਥੋੜ੍ਹੇ ਜਿਹਾ ਸੋਚਣ ਲੱਗ ਗਏ ਵੀ ਚਲੋ ਕੋਈ ਨਹੀਂ ਇਹ ਨਹੀਂ ਤਾਂ ਹੋਰ ਦੇਖ ਲਾਂਗੇ ਸੋ ਇਸ ਕਰਕੇ ਥੋੜ੍ਹੇ ਜਿਹਾ ਗੱਲ ਜਿਹੜੀ ਬੋਰਡ ਜਿਹੜਾ ਲੱਗਿਆ ਹੁੰਦਾ ਘਰਾਂ ਦੇ ਮੂਹਰੇ ਅਤੇ ਉਹ ਜ਼ਿਆਦਾ ਦੇਰ ਲੱਗਿਆ ਰਹਿੰਦਾ ਅੱਜ ਕੱਲ੍ਹ ਬਿਲਕੁਲ ਸਹੀ ਕਿਹਾ ਤੁਸੀਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਰਿਹਾ ਪਰ ਫਿਰ ਹਜੇ ਵੀ ਨਾ ਜਗੀ ਭਾਈ ਜਿਹੜੇ ਘਰ ਸਹੀ ਪ੍ਰਾਈਸ 'ਤੇ ਲੱਗ ਜਾਂਦੇ ਨਾ ਉਹਨਾਂ ਉੱਪਰ ਹਜੇ ਵੀ ਮਲਟੀਪਲ ਆਫਰਸ ਆ ਜਾਂਦੇ ਆ ਅੱਛਾ ਜੀ ਅਤੇ ਇਹਦੀ ਅਸੀਂ ਗੱਲ ਕਰ ਰਹੇ ਸੀਗੇ ਵੀ ਜਿਹੜੇ ਘਰ ਆਉਣ ਵਾਲੇ ਸਮਾਂ ਕਿਵੇਂ ਲੱਗਦਾ ਹੈ ਫਾਈਨੈਂਸ ਦਾ ਜਾਂ ਰੀਫਾਈਨੈਂਸ ਦਾ ਆਉਣ ਵਾਲਾ ਕਿੰਨਾ ਕੁ ਸਮਾਂ ਲੱਗਦਾ ਹੈ ਕਿ ਇਸੇ ਤਰ੍ਹਾਂ ਹੀ ਰਹੇਗਾ ਮਾਹੌਲ ਜਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਸਟ ਰੇਟ ਵੱਧ ਸਕਦੇ ਨੇ ਦੇਖੋ
ਜਗੀ ਭਾਜੀ ਕਈ ਵਾਰੀ ਖਬਰਾਂ ਸੁਣ ਜਾਂਦੀਆਂ ਜਿਵੇਂ ਅੱਜ ਦੇ ਸਟਾਕ ਮਾਰਕੀਟ ਬੈਠੇ ਆ ਤੇ ਕਾਫੀ ਡਿੱਗੀ ਸੀ ਥੱਲੇ ਅੱਜ ਦੇ ਦਿਨ ਦੇ ਵਿੱਚ ਤੇ ਇਹਦੇ ਵਿੱਚ ਕੁਛ ਖਬਰਾਂ ਚਾਈਨਾ ਤੋਂ ਆ ਰਹੀਆਂ ਵੀ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਜਿਹੜੀ ਚਾਈਨੀਜ਼ ਕੰਪਨੀ ਹੈਗੀ ਆ ਉਹਨੂੰ ਕਹਿੰਦੇ ਐਵਰ ਗ੍ਰਾਂਡੇ ਨਾਂ ਹੈਗਾ ਉਹਨਾਂ ਦਾ ਤੇ ਉਹਨਾਂ ਦੀ ਜਿਹੜੀ ਕੰਪਨੀ ਦੇ ਵਿੱਚ ਇਸ ਵੇਲੇ ਨਾ ਬੜੇ ਹਲਚਲ ਜੀ ਮੱਚੀ ਹੈਗੀ ਆ ਉਹਨਾਂ ਕੋਲ ਆਪਣੇ ਡੈਟ ਨਹੀਂ ਪੇ ਹੋ ਰਹੀ $300 billion ਦੇ ਲੋਨਸ ਉਹਨਾਂ ਨੇ ਲਏ ਹੋਏ ਆ ਤੇ ਜਿਹੜੀ ਉਹਨਾਂ ਦੀ ਪੇਮੈਂਟ ਨਹੀਂ ਹੋ ਰਹੀ ਬਾਈ ਉਹ ਸ਼ਾਇਦ ਜੇ ਉਹਦਾ ਕੋਈ ਫਰਕ ਪੈ ਜਾਂਦਾ ਤੇ ਫਿਰ ਨਾ ਇਹਨੂੰ ਕਹਿੰਦੇ ਰਿਪਲ ਇਫੈਕਟ ਰਿਪਲ ਦਾ ਮਤਲਬ ਵੀ ਜੇ ਤੁਸੀਂ ਤਲਾਬ ਦੇ ਵਿੱਚ ਪੱਥਰ ਨੂੰ ਰਿਪਲ ਇਫੈਕਟ ਬਣਦਾ ਵੀ ਉਹ ਲਹਿਰਾਂ ਜੀ ਬਣੀ ਸ਼ੁਰੂ ਹੋ ਜਾਂਦੀ ਹੈ ਤੇ ਹੋ ਸਕਦਾ ਵੀ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਚਾਈਨਾ ਦੀ ਮਾਰਕੀਟ ਖਰਾਬ ਹੋ ਜਾਵੇ ਉਹ ਲਹਿਰ ਚੁੱਲੇ ਤੇ ਅਮਰੀਕਾ ਤੱਕ ਪਹੁੰਚ ਜਾਵੇ ਇੱਥੋਂ ਦੀ ਮਾਰਕੀਟ ਵੀ ਉਹਨੂੰ ਥੋੜ੍ਹਾ ਬਹੁਤ ਹਿਲਾ ਸਕੇ ਤੇ ਉਹ ਟਾਈਮ ਦਾ ਕੁਛ ਕਿਹਾ ਨਹੀਂ ਸਕਦਾ ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਵੀ ਜਿੰਨੀ ਕੁ ਸ਼ਾਰਟੇਜ ਬਣ ਗਈ ਨਾ ਅਮਰੀਕਾ ਦੇ ਵਿੱਚ ਕਿਉਂਕਿ ਅਮਰੀਕਾ ਦੀ ਡਿਮਾਂਡ ਵੀ ਬੜੀ ਹੈਗੀ ਹੈ ਹਰ ਇੱਕ ਬੰਦਾ ਇਹ ਚਾਹੁੰਦਾ ਵੀ ਅਮਰੀਕਾ ਆ ਕੇ ਛੱਡ ਲਓ ਜੀ ਬਿਲਕੁਲ ਹਨਾ ਵੀ ਇੱਥੇ ਆ ਕੇ ਰਹੀਏ ਇੱਥੇ ਰਹਿਣ ਸਹਿਣ ਵਧੀਆ ਹੈਗਾ ਇੱਥੇ ਮਤਲਬ ਸਭ ਕੁਛ ਠੀਕ ਹੈਗਾ ਤੇ ਜਦੋਂ ਇੱਥੋਂ ਦੀ ਫਿਰ ਇੰਨੀ ਡਿਮਾਂਡ ਹੈਗੀ ਹੈ ਹੁਣ ਘਰ ਤੇ ਨਹੀਂ ਬਣਦੇ ਪਏ ਮਟੀਰੀਅਲ ਨਹੀਂ ਆਉਂਦਾ ਪਿਆ ਪਿੱਛੋਂ ਚੀਜ਼ਾਂ ਦੀ ਸ਼ੋਰਟੇਜ ਹੈਗੀ ਹੈ ਸੋ ਇੱਥੋਂ ਦੀ ਮਾਰਕੀਟ ਜੱਗੀ ਭਾਜੀ ਥੋੜ੍ਹੀ ਦਿਆਸ ਠੀਕ ਬਣੀ ਰਹਿਣੀ ਹੈ ਕੱਲ੍ਹ ਨੂੰ ਇਹ ਜ਼ਰੂਰ ਹੋ ਸਕਦਾ ਵੀ ਥੋੜ੍ਹੀ ਬਹੁਤੀ ਐਡਜਸਟਮੈਂਟ ਹੋਊਗੀ ਥੋੜ੍ਹੀ ਬਹੁਤ ਤਾਂ ਘਟਣੀ ਘਟਣੀ ਹੈ ਮੈਂ ਤਾਂ ਇੰਨੀ ਗੱਲ ਕਹਿ ਦਿੰਦਾ ਇਹ ਨਹੀਂ ਹੋਣਾ ਵੀ ਬਹੁਤ ਜ਼ਿਆਦਾ ਘੱਟ ਜਾਊਗੀ ਜਿਵੇਂ ਕਹਿੰਦੇ ਨੇ ਜਿਹਨੂੰ ਸ਼ਬਦ ਕਹਿੰਦੇ ਕਰੈਸ਼ ਉਹੋ ਜਿਹੀ ਸੰਭਾਵਨਾ ਨਹੀਂ ਹੈਗੀ ਐਡਜਸਟਮੈਂਟ ਜ਼ਰੂਰ ਹੋਊਗੀ ਰੇਟ ਥੋੜ੍ਹੇ ਜਿਹੇ ਵੱਧ ਜਾਣੇ ਆ ਘਰਾਂ ਦੇ ਭਾਵੇਂ ਥੋੜ੍ਹੇ ਜਿਹੇ ਘੱਟ ਜਾਣੇ ਆ ਪਰ ਇਹਦੀ ਜਿਹੜੀ ਡਿਮਾਂਡ ਹੈਗੀ ਹੈ ਨਾ ਉਹ ਡਿਮਾਂਡ ਪੂਰੇ ਕਰਦੇ ਕਰਦੇ ਅਮਰੀਕਾ ਨੂੰ ਬਹੁਤ ਜ਼ੋਰ ਲਾਉਣਾ ਪੈਣਾ ਔਰ ਹੋ ਸਕਦਾ ਵੀ ਆਉਣ ਵਾਲੇ 5-10 ਸਾਲ 'ਚ ਡਿਮਾਂਡ ਜਲਦੀ ਕਿਤੇ ਅਜੇ ਪੂਰੀ ਨਾ ਹੋ ਸਕੇ ਜੀ ਅਤੇ ਇੱਕ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਸੁਪਨਿਆਂ ਦੇ ਘਰ ਦਾ ਸੁਪਨਾ ਜਿਹੜਾ ਸੱਚ ਕਰਨ ਵਾਸਤੇ ਮੋਰਗੇਜ ਨੂੰ ਲੋਕ ਮੋਰਗੇਜ ਵਾਸਤੇ ਫੋਨ ਕਰਦੇ ਨੇ ਜ਼ੈਂਡਰ ਮੋਰਗੇਜ ਨੂੰ ਅਤੇ ਤੁਸੀਂ ਹਰ ਇੱਕ ਦਾ ਤਕਰੀਬਨ ਸੁਪਨਾ ਮੇਰਾ ਖਿਆਲ ਹੈ ਵੀ ਤੁਸੀਂ ਉਸੇ ਕੇਸ ਨੂੰ ਹੱਥ ਪਾਉਂਦੇ ਹੋ ਜਿਹਦਾ ਇਹ ਸੁਪਨਾ ਸੱਚ ਹੋ ਹੀ ਜਾਣਾ ਹੁੰਦਾ ਔਰ ਜਿਹਨੂੰ ਹੱਥ ਪਾ ਲੈਂਦੇ ਹੋ ਫਿਰ ਉਹਦਾ ਸੁਪਨਾ ਸੱਚ ਕਰਕੇ ਦਿਖਾਉਂਦੇ ਹੋ ਇਹ ਮੇਰਾ ਆਪਣਾ ਤਜ਼ਰਬਾ ਹੈਗਾ ਨਿੱਜੀ ਤਜ਼ਰਬਾ ਹੈਗਾ ਅਤੇ ਪਰ ਅਸੀਂ ਗੱਲ ਕਰੀਏ ਤਾਂ ਜਿਵੇਂ ਹਮੇਸ਼ਾ ਗੱਲ ਕਰੀ ਦੀ ਹੈ ਵੀ ਜਿਹੜੇ ਜਿਹੜੇ ਐਲੀਜੀਬਲ ਨੇ ਜਿਹੜੇ W2 ਵਾਲੇ ਨੇ ਜਾਂ ਜਿਹੜੇ ਆਪਣੇ ਆਪਣਾ ਕੰਮ ਕਰਦੇ ਨੇ ਅਤੇ ਤੀਜਾ ਇੱਕ ਸਵਾਲ ਇਹ ਆਇਆ ਸੀਗਾ ਵੀ ਇਮੀਗ੍ਰੇਸ਼ਨ ਸਟੇਟਸ ਜਿਹੜਾ ਕੀ ਰਿਕੁਆਇਰਡ ਹੈ ਜੀ ਜਿਹੜੇ ਸਟੂਡੈਂਟ ਵੀਜ਼ਾ ਵਾਲੇ ਜਾਂ ਹੋਰ ਕੋਈ ਵੀ ਲੈ ਸਕਦਾ ਲੋਨ ਜਾਂ ਨਹੀਂ ਹਾਂਜੀ ਸੋ ਦੇਖੋ ਜਗੀ ਭਾਈ ਇਹ ਬਹੁਤ ਅੱਛਾ ਸਵਾਲ ਹੈਗਾ ਕਈਆਂ ਦੇ ਕਈ ਸਾਡੇ ਕਾਫੀ ਆਪਣੇ ਸੂਬੇ ਪੰਜਾਬ ਤੋਂ ਕਹਿ ਲਓ ਵੀ ਕਾਫੀ ਲੋਕ ਜਿਹੜੇ ਆਏ ਨੇ ਉਹਨਾਂ ਕੋਲ ਇੱਥੇ ਵਰਕ ਪਰਮਿਟ ਆ ਗਏ ਕਈ ਨੂੰ ਗ੍ਰੀਨ ਕਾਰਡ ਨਹੀਂ ਮਿਲਦਾ ਰਾਈਟ ਉਹ ਵਰਕ ਪਰਮਿਟ ਤੈਅ ਹੁੰਦੇ ਨੇ ਤੇ ਇਹ ਵੀ ਖਬਰ ਦੱਸਿਆ ਵੀ ਰੈਂਡਰ ਮੋਰਗੇਜ ਦੇ ਵਿੱਚ ਜੇ ਤੁਸੀਂ ਅਪਲਾਈ ਕਰਦੇ ਹੋ ਤੇ ਅਸੀਂ ਤੁਹਾਡਾ ਜਿਹੜਾ ਵਰਕ ਪਰਮਿਟ ਆ ਉਹਨੂੰ ਐਕਸੈਪਟ ਕਰਦੇ ਹਾਂ ਐਜ਼ ਲੌਂਗ ਐਜ਼ ਉਹ ਵੈਲਿਡ ਹੈਗਾ ਯਾਨੀ ਕਿ ਉਹ ਕਰੰਟ ਹੈਗਾ ਤੇ ਚੱਲ ਰਿਹਾ ਜੇ ਐਕਸਪਾਇਰ ਹੋ ਗਿਆ ਹੈਗਾ ਤੁਸੀਂ ਉਹਨੂੰ ਐਪਲੀਕੇਸ਼ਨ ਪਾਈ ਹੋਈ ਹੈ ਇਮੀਗ੍ਰੇਸ਼ਨ ਵਾਲੇ ਨਾਲ ਤੇ ਉਹ ਵੀ ਅਸੀਂ ਐਕਸੈਪਟ ਕਰ ਸਕਦੇ ਹਾਂ ਜੇ ਸਾਨੂੰ ਪ੍ਰੂਫ ਦੇ ਦਿਓ ਵੀ ਅਸੀਂ ਫੀਸਾਂ ਉਸ ਤੋਂ ਭਰਦੇ ਹਾਂ ਸੀਗੇ ਉਸ ਤੋਂ ਇਲਾਵਾ ਦੇਖੋ ਜਿਹੜੇ ਤੇ ਗ੍ਰੀਨ ਕਾਰਡ ਜਿਹੜੇ ਹੈਗੇ ਉਹਨਾਂ ਤੇ ਲੋਨ ਮਿਲ ਹੀ ਜਾਂਦਾ ਜਿਹੜੇ ਕੁਆਲੀਫਾਈ ਕਰਦੇ ਨੇ ਹੋਰ ਇੱਕ ਜਿਹੜੇ ਇੱਕ ਦੋ ਲੋਨ ਸਪੈਸ਼ਲ ਕਰਨੇ ਆ ਇੱਕ ਸਾਡੇ ਕੋਲ ਇੱਕ ਲੋਨ ਹੈਗਾ ਜਿਹਦੇ ਵਿੱਚ ਵੀ ਤੁਹਾਨੂੰ ਕਹਿ ਲਓ ਵੀ ਜਿਹਨੂੰ ਅਸੀਂ ਕਹਿੰਦੇ ਫੋਰਨ ਨੈਸ਼ਨਲ ਕੀ ਕਹਿਣ ਦਾ ਭਾਵ ਵੀ ਤੁਸੀਂ ਬੰਬੇ 'ਚ ਰਹਿ ਰਹੇ ਹੋ ਜੀ ਪਰ ਤੁਸੀਂ ਤੁਹਾਡੇ ਕੋਲ ਪੈਸੇ ਵੀ ਹੈਗੇ ਚਾਰ ਪਰ ਗ੍ਰੀਨ ਕਾਰਡ ਨਹੀਂ ਹੈਗਾ ਸੋਸ਼ਲ ਸਕਿਉਰਿਟੀ ਨੰਬਰ ਨਹੀਂ ਹੈਗਾ ਵਰਕ ਪਰਮਿਟ ਨਹੀਂ ਹੈਗਾ ਸੀ ਸਾਡੇ ਕੋਲ ਇੱਕ ਲੋਨ ਪ੍ਰੋਗਰਾਮ ਹੈਗਾ ਜਿਹਨੂੰ ਅਸੀਂ ਕਹਿੰਦੇ ਫੋਰਨ ਨੈਸ਼ਨਲ ਅੱਛਾ ਜੀ ਉਹਦੇ ਵਿੱਚ ਜੇ ਤੁਸੀਂ 20% ਇਨਵੈਸਟ ਕਰ ਸਕਦੇ ਹੋ ਅਮਰੀਕਾ ਦੇ ਵਿੱਚ ਤੇ ਤੁਹਾਨੂੰ ਅਸੀਂ ਇੱਥੇ ਵੀ ਘਰ ਦਵਾ ਸਕਦੇ ਭਾਵੇਂ ਤੁਸੀਂ ਰਹਿੰਦੇ ਹੋਵੋ ਕਿਸੇ ਵੀ ਕੰਟਰੀ ਦੇ ਵਿੱਚ ਜਿਹਨਾਂ ਵਿੱਚ ਵੀ ਸਪਾਇਓ ਤੁਸੀਂ ਕੈਨੇਡਾ 'ਚ ਹੈਗੇ ਹੋ ਇੰਗਲੈਂਡ 'ਚ ਹੈਗੇ ਹੋ ਲੰਡਨ ਕਿਤੇ ਵੀ ਰਹਿੰਦੇ ਹੈਗੇ ਹੋ ਪਰ ਤੁਹਾਡਾ ਜੇ ਕੱਲ੍ਹ ਦਾ ਸੁਪਨਾ ਹੈਗਾ ਵੀ ਅਮਰੀਕਾ 'ਚ ਆਪਣੀ ਪ੍ਰੋਪਰਟੀ ਬਣਾਉਣੀ ਹੈ ਤੇ ਅਸੀਂ ਉਹੋ ਜਿਹੇ ਲੋਨ ਵੀ ਇੱਥੇ ਸਾਡੇ ਜ਼ੈਂਡਰ ਮੋਰਗੇਜ ਤੋਂ ਅਸੀਂ ਉਹ ਵੀ ਕਰਨੇ ਹੈਗੇ ਵਾਹ ਜੀ ਵਾਹ ਬਿਲਕੁਲ ਜੀ ਜ਼ੈਂਡਰ ਮੋਰਗੇਜ ਐਸਾ ਨਾਮ ਹੈ ਕਿਉਂਕਿ ਜਿਹਦਾ ਅਸੀਂ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਜੀ ਵਿਸ਼ਵਾਸੀ ਕਿਸੇ ਵੀ ਗੱਲ ਕਰਦੇ ਹਾਂ ਆਮ ਤੌਰ 'ਤੇ ਆਪਾਂ ਕਹੀਦਾ ਵੀ ਭਾਈ ਦੇਖ ਪਰਖ ਲਿਓ ਤੋ ਸੋ ਦੇਖਣ ਪਰਖਣ ਦੀ ਗੱਲ ਜਿਹੜੀ ਹੈ ਉਹ ਅਸੀਂ ਕਰ ਚੁੱਕੇ ਹਾਂ ਜ਼ੈਂਡਰ ਮੋਰਗੇਜ ਦੀ ਗੱਲ ਕਰ ਲਈਏ ਮੋਹਨ ਸਿੰਘ ਚੀਮਾ ਜੀ ਦੀ ਪਰਸਨਲੀ ਗੱਲ ਕਰ ਲਈਏ ਤਾਂ ਦੇਖਣ ਪਰਖਣ ਦੀ ਜ਼ਰੂਰਤ ਨਹੀਂ ਹੁਣ ਤੁਸੀਂ ਇਹ ਆ ਵੀ ਦੇਖਿਆ ਪਰਖਿਆ ਅਸੀਂ ਹੋਇਆ ਮੈਂ ਇਸ ਗੱਲ ਦੀ ਦਾਅਵੇ ਨਾਲ ਕਹਿ ਸਕਦਾ ਅਤੇ ਤੁਸੀਂ ਸਿਰਫ ਆਪਣਾ ਰੀਫਾਈਨੈਂਸ ਕਰਾਉਣਾ ਜਾਂ ਫਿਰ ਫਾਈਨੈਂਸ ਕਰਾਉਣਾ ਕਰ ਉਹਦੇ ਵਾਸਤੇ ਕਾਲ ਕਰ ਸਕਦੇ ਹੋ ਮੋਹਨ ਸਿੰਘ ਚੀਮਾ ਜੀ 5609952575 ਅਤੇ ਨਾਲ ਨਾਲ ਈਮੇਲ ਆਈ ਡੀ ਵੀ ਆ ਰਹੀ ਹੈ ਸੈਟਲ ਦਾ ਨੰਬਰ ਵੀ ਆ ਰਿਹਾ 206-913-9075 ਕਿਤੇ ਵੀ ਸੰਪਰਕ ਕਰ ਸਕਦੇ ਹੋ ਚੀਮਾ ਭਾਜੀ ਇੱਕ ਛੋਟੀ ਜਿਹੀ ਬ੍ਰੇਕ ਲੈਣੀ ਪੈਣੀ ਹੈ ਉਸ ਤੋਂ ਬਾਅਦ ਫਿਰ ਅਸੀਂ ਇਸੇ ਤਰ੍ਹਾਂ ਹੀ ਜੁੜਾਂਗੇ ਜੀ ਥੋੜ੍ਹੀ ਦੇਰ ਵਾਸਤੇ ਹੋਰ ਜੀ ਮੋਹਨ ਸਿੰਘ ਚੀਮਾ ਜੀ ਨਾਲ ਗੱਲ ਚੱਲ ਰਹੀ ਸੀਗੀ ਅਤੇ ਬ੍ਰੇਕ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਦੇਰ ਵਾਸਤੇ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ ਬ੍ਰੇਕ ਦੇਖਦੇ ਰਹੋ 10 ਮਿੰਟ ਆ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਹਾਜ਼ਰ ਹੈ ਜੀ ਮੋਹਨ ਸਿੰਘ ਚੀਮਾ ਜੀ ਫੋਨ 'ਤੇ ਸਾਡੇ ਨਾਲ ਜੁੜੇ ਹੋਏ ਨੇ ਬਹੁਤ ਵਧੀਆ ਜਾਣਕਾਰੀ ਦੇ ਰਹੇ ਨੇ ਅਤੇ ਹੋਰ ਜਾਣਕਾਰੀ ਵਾਸਤੇ ਫਿਰ ਉਹਨਾਂ ਦੇ ਵੱਲ ਚੱਲਦੇ ਹਾਂ ਜੀ ਚੀਮਾ ਭਾਅ ਜੀ ਇੱਕ ਵਾਰ ਫਿਰ ਸਵਾਗਤ ਹੈ ਜੀ
ਤੇ ਇੱਕ ਬੜਾ ਥੈਂਕ ਯੂ ਜੀ। ਹਾਂਜੀ, ਇੱਕ ਮੈਂ ਵੀ ਵੈਸੇ ਸਵਾਲ ਜਦੋਂ ਮੈਂ ਲੈਣਾ ਸੀ ਲੋਨ ਤੁਹਾਡੇ ਕੋਲੋਂ ਕਰਾਉਣਾ ਸੀ, ਤੁਸੀਂ ਉਦੋਂ ਵੀ ਇਹ ਸਵਾਲ ਆਇਆ ਸੀਗਾ, ਪਰ ਹੁਣ ਇਹ ਫਿਰ ਆਇਆ ਕਿ ਕਿਸੇ ਨੇ ਕੈਲੀਫੋਰਨੀਆ ਦੇ ਵਿੱਚ ਘਰ ਲੈਣਾ ਅਤੇ ਇਨਕਮ ਘੱਟ ਹੋਵੇ, ਅਤੇ ਹੋਰ ਕੋਈ ਮਿੱਤਰ ਪਿਆਰਾ ਜਾਂ ਭੈਣ ਭਰਾ ਹੋਰ ਕਿਸੇ ਸਟੇਟ ਦੇ ਵਿੱਚ ਰਹਿੰਦੇ, ਜਿਵੇਂ ਨਿਊਯਾਰਕ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਵੀ ਸਾਡੇ ਨਿਊਯਾਰਕ ਦੇ ਵਿੱਚ ਹੈਗੇ ਨੇ, ਅਤੇ ਕੀ ਉਹ ਉਹਦੀ ਹੈਲਪ ਕਰ ਸਕਦੇ ਨੇ ਇੱਥੇ ਨਾਲ, ਕਿਸ ਤਰ੍ਹਾਂ ਕਰ ਸਕਦੇ ਹੈਲਪ? ਹਾਂਜੀ, ਸੋ ਮੋਰਗੇਜ ਦੇ ਵਿੱਚ ਇੱਕ ਜਿਹੜੀ ਚੀਜ਼ ਅਲਾਓ ਕਰਦੇ ਨੇ ਬੈਂਕਸ ਜਾਂ ਅੰਡਰਰਾਈਟਰਸ, ਉਹ ਇਹ ਹੁੰਦੀ ਹੈ ਵੀ ਹੁਣ ਸਪੋਜ਼ ਕਰੋ ਤੁਸੀਂ ਕਾਰ ਲੈ ਰਹੇ ਹੋ ਕੈਲੀਫੋਰਨੀਆ ਦੇ ਵਿੱਚ, ਅਤੇ ਕੋਈ ਆਪਣਾ ਫੈਮਿਲੀ ਮੈਂਬਰ ਦੋਸਤ ਮਿੱਤਰ ਉਹ ਕੋਈ ਕਿਤੇ ਦੂਜੀ ਸਟੇਟ 'ਚ ਰਹਿੰਦਾ, ਯਾਨੀ ਕੈਲੀਫੋਰਨੀਆ 'ਚ ਉਹ ਨਹੀਂ ਰਹਿੰਦਾ, ਉਹ ਸਪੋਜ਼ ਕਰੋ ਕੋਈ ਵਾਸ਼ਿੰਗਟਨ 'ਚ, ਕੋਈ ਨਿਊ ਜਰਸੀ 'ਚ ਹੈਗਾ, ਕੋਈ ਮਿਸ਼ੀਗਨ 'ਚ ਰਹਿੰਦਾ, ਹੋਰ ਦੂਜੀ ਸਟੇਟਾਂ ਸ਼ਹਿਰਾਂ 'ਚ ਰਹਿੰਦੇ ਨੇ, ਅਤੇ ਇਹਦੇ ਵਿੱਚ ਜਿਹੜਾ ਲੋਨ ਪ੍ਰੋਗਰਾਮ ਹੁੰਦਾ ਉਹਦੇ ਤਹਿਤ ਇੱਦਾਂ ਹੁੰਦਾ ਤੁਹਾਡੇ ਨਾਲ ਕੋਸ਼ਾਨਰ ਬਣ ਸਕਦੇ, ਉਹ ਤੁਹਾਡੇ ਨਾਲ ਸਾਈਨ ਕਰ ਸਕਦੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਨਾਨ ਆਕੂਪੈਂਟ ਕੋ ਬਾਰੋਰ, ਨਾਨ ਆਕੂਪੈਂਟ ਮਤਲਬ ਉਹਨਾਂ ਨੇ ਰਹਿਣਾ ਨਹੀਂ ਪਰ ਹੈਗੇ ਤੁਹਾਡੇ ਲੋਨ ਦੇ ਵਿੱਚ, ਨਾਮ ਕੋ ਬਾਰੋਰ ਹੈਗੇ, ਸੋ ਉਹ ਆਪਣੇ ਸ਼ਹਿਰ 'ਚ ਬੈਠੇ ਰਹਿਣ, ਉਹਨਾਂ ਨੇ ਤੁਹਾਡੇ ਨਾਲ ਕੋਸ਼ਾਨ ਕਰਨੇ, ਤੁਸੀਂ ਆਪਣੇ ਸ਼ਹਿਰ ਕੈਲੀਫੋਰਨੀਆ ਇੱਥੇ ਵੀ ਘਰ ਲੈਣਾ ਤੁਸੀਂ ਲੈ ਸਕਦੇ ਹੋ, ਇਹ ਚੀਜ਼ ਅਲਾਊਡ ਹੁੰਦੀ ਹੈ। ਇਹਦੇ ਵਾਸਤੇ ਸਾਨੂੰ ਵੀ ਬੜੀ ਵਾਰੀ ਕਈ ਲੋਕ ਸਵਾਲ ਪੁੱਛਦੇ ਆ, ਕਈ ਲੈਂਦੇ ਨਹੀਂ ਘਰ, ਕਹਿੰਦੇ ਆ ਸਾਡੇ ਤੇ ਉਹ ਤੇ ਬੰਦੇ ਬੜੀ ਦੂਰ ਰਹਿੰਦੇ, ਉਹਨਾਂ ਕਿੱਥੇ ਸਾਡੇ ਕੋਲ ਆ ਕੇ ਰਹਿਣਗੇ, ਨਹੀਂ ਤੁਸੀਂ ਤੁਹਾਡੇ ਵਾਸਤੇ ਕੋਸਾਈਨ ਬੰਦੇ ਅਮਰੀਕਾ ਦੀ ਕਿਸੇ ਵੀ ਸਟੇਟ 'ਚ ਰਹਿੰਦੇ ਹੋਣ, ਉਹ ਤੁਹਾਡੇ ਵਾਸਤੇ ਕੋਸਾਈਨ ਕਰ ਸਕਦੇ ਨੇ, ਤੁਹਾਡੀ ਇਨਕਮ ਸ਼ੋਰਟ ਪੈਂਦੀ ਹੈ, ਤੁਹਾਡੀ ਇਨਕਮ ਘੱਟਦੀ ਹੈ, ਉਹ ਤੁਹਾਡਾ ਆਪਣਾ ਨਾਂ ਐਡ ਕਰਕੇ ਉਹ ਤੁਹਾਡੇ ਨਾਲ ਲੋਨ ਤੁਹਾਡਾ ਜਿਹੜਾ ਹੈਗਾ ਵੀ ਉਸ ਤਰੀਕੇ ਨਾਲ ਹੋ ਸਕਦਾ। ਸੋ ਇਹ ਇੱਕ ਬੜਾ ਅੱਛਾ ਸਵਾਲ ਤੁਹਾਡਾ ਹੈਗਾ, ਇਹ ਬੜੀ ਜਾਣਕਾਰੀ ਚੀਜ਼ ਹੈਗੀ ਵਾਕਈ, ਜਿਹੜੀ ਇੱਥੋਂ ਦੀ ਕਹਿ ਲਓ ਨਾ ਵੀ ਜਿਹੜਾ ਸਿਸਟਮ ਹੈਗਾ ਚੰਗੀ ਭਾਜੀ ਘਰ ਲੈਣ ਦਾ, ਉਹ ਬੜਾ ਅੱਛਾ ਹੈਗਾ। ਗੌਰਮੈਂਟ ਦੇ ਪ੍ਰੋਗਰਾਮ ਬੜੇ ਸਹੀ ਹੈਗੇ ਆ, ਬੈਂਕਾਂ ਦੀ ਬੜੀ ਇਹ ਵੀ ਉਹਨਾਂ ਦਾ ਜ਼ੋਰ ਹੁੰਦਾ ਵੀ ਇਹਨਾਂ ਨੂੰ ਜੇ ਕਿਸੇ ਤਰੀਕੇ ਨਾਲ ਕੁਆਲੀਫਾਈ ਕਰਦੇ, ਹਾਂ ਪੇਪਰ ਵਰਕ ਉਹ ਜ਼ਰੂਰ ਮੰਗਦੇ ਆ, ਉਹ ਤੁਸੀਂ ਦੇ ਰਹੇ ਹੋ ਅਤੇ ਤੁਹਾਡੇ ਲੋਨ ਦੇ ਜਿਹੜੇ ਚਾਂਸਿਸ ਉਹ ਬੜੇ ਹੈਗੇ, ਅੱਛੇ ਬਣ ਸਕਦੇ ਹੋ, ਤੁਹਾਨੂੰ ਘਰ ਦੀ ਜਿਹੜੀ ਕਹਿ ਲਓ ਵੀ ਚਾਬੀ ਮਿਲ ਸਕਦੀ ਹੈ, ਜੇ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੈਗੀ ਨਾ ਵੀ ਅਸੀਂ ਘਰ ਲੈਣਾ, ਤੁਹਾਡੇ ਕਹਿ ਲਓ ਵੀ ਹੈਲਪ ਕਰਨ ਲਈ ਬੰਦੇ ਵੀ ਤਿਆਰ ਹੈਗੇ ਕਦੋਂ, ਅਤੇ ਤੁਸੀਂ ਘਰ ਦੇ ਮਾਲਕ ਇੱਥੇ ਅਮਰੀਕਾ 'ਚ ਜਲਦੀ ਬੜੇ ਆਸਾਨੀ ਨਾਲ ਬਣ ਸਕਦੇ ਹੋ ਜੀ। ਅੱਛਾ, ਇਹਦੇ 'ਚ ਇਹ ਸੀਗਾ ਵੀ ਜਿਵੇਂ ਨਿਊਯਾਰਕ ਬੰਦਾ ਰਹਿੰਦਾ ਅਤੇ ਉਹਨੇ ਇੱਥੇ ਕੋ ਸਾਈਨ ਕਰਨਾ, ਅਤੇ ਉਹਨੂੰ ਆਉਣ ਦੀ ਲੋੜ ਤਾਂ ਨਹੀਂ ਮੇਰੇ ਖਿਆਲ, ਉਹ ਈਮੇਲ ਵਗੈਰਾ ਰਾਹੀਂ ਸਾਰਾ ਕੁਝ ਹੋ ਜਾਏਗਾ ਕਾਗਜ਼ ਪੱਤਰ ਸਾਰੇ? ਹਾਂਜੀ ਹਾਂਜੀ, ਜਿਹੜੇ ਵੀ ਕਾਗਜ਼ ਪੱਤਰ ਸਭ ਉਹ ਈਮੇਲ ਦੇ ਸਾਈਨ ਹੁੰਦੇ, ਜਦੋਂ ਨੋਟਰੀ ਵਾਲਾ ਕੰਮ ਹੁੰਦਾ ਨਾ ਵੀ ਜਦੋਂ ਨੋਟਰੀ ਨੇ ਕਰਨਾ ਸਾਈਨ, ਉਹ ਫਿਰ ਜਿਹੜਾ ਬੰਦਾ ਨਿਊਯਾਰਕ ਬੈਠਾ ਸੀ ਉੱਥੇ ਮੋਬਾਈਲ ਨੋਟਰੀ ਹੁੰਦੀ ਹੈ, ਅਸੀਂ ਉੱਥੇ ਸ਼ਹਿਰ 'ਚ ਕਾਲ ਕਰਕੇ ਟਾਈਟਲ ਕੰਪਨੀ ਨੇ, ਅਸੀਂ ਨਹੀਂ ਕਰਦੇ ਐਸਕਰੋ ਕੰਪਨੀ ਨੇ ਕਰਨੀ ਹੈ, ਅਤੇ ਉਹਨਾਂ ਨੇ ਅਰੇਂਜਮੈਂਟ ਕਰ ਦੇਣਾ, ਹੁਣ ਕਈ ਅਸੀਂ ਸਾਈਨ ਕਰਨੇ ਹਾਂ, ਤੁਸੀਂ ਮੰਨੋਗੇ ਨਹੀਂ ਜੱਗੇ ਭਾਜੀ, ਸਾਡੇ ਬੜੇ ਨਾ ਭੈਣ ਭਰਾ ਟਰੱਕਿੰਗ ਵਿੱਚ ਵੀ ਹੈਗੇ, ਜਿਵੇਂ ਟਰੱਕਿੰਗ ਕੰਪਨੀਜ਼ ਹੈਗੀ, ਹੁਣ ਕੋਈ ਬੰਦਾ ਟਰੱਕ 'ਤੇ ਗਿਆ ਤੇ ਉਹ ਟੈਕਸਸ ਪਹੁੰਚਿਆ ਹੋਇਆ ਰਹਿੰਦਾ ਕੈਲੀਫੋਰਨੀਆ 'ਚ, ਅਸੀਂ ਕਈ ਟਰੱਕ ਸਟਾਪ ਦੇ ਉੱਪਰ ਨੋਟਰੀ ਵਾਲੇ ਬੰਦੇ ਨੂੰ ਪੜ੍ਹਨ ਲੱਗ ਗਏ ਵੀ ਸਾਰੇ ਆ ਗਏ ਉੱਥੇ, ਓਵਰਨਾਈਟ ਆ ਗਏ ਫੈਡਐਕਸ ਕਰਕੇ, ਸਾਨੂੰ ਦੂਸਰੇ ਪੇਪਰ ਲਾ ਗਏ, ਉਹ ਬੰਦਾ ਅਜੇ ਨਿਊਯਾਰਕ ਗਿਆ ਹੁੰਦਾ ਅਤੇ ਦਿਨ ਨੂੰ ਸਾਨੂੰ ਪੇਪਰ ਉੱਥੋਂ ਮੁੜ ਕੇ ਵਾਪਸ ਆ ਜਾਂਦੇ। ਸੋ ਇਹ ਬੜੀਆਂ ਸਹੂਲਤਾਂ ਜੀ, ਅਨਬਲੇਬਲ, ਤੁਸੀਂ ਘਰ ਲੈਣ ਲਈ ਆਪਣਾ ਮਨ ਬਣਾਓ, ਬਾਕੀ ਸਹੂਲਤਾਂ ਤੁਸੀਂ ਦੇਖੋ ਇੰਨੀ ਜ਼ਿਆਦਾ ਹੈਗੀਆਂ ਵੀ ਬਹੁਤ ਬੜੇ ਚੰਗੇ ਤਰੀਕੇ ਨਾਲ ਕੰਮ ਹੋ ਜਾਂਦਾ ਜੀ। ਹਾਂਜੀ, ਬਾਕੀ ਮੈਂ ਸਮਝਦਾ ਸ਼ਾਇਦ ਇੱਥੇ ਕੈਲੀਫੋਰਨੀਆ ਦੇ ਵਿੱਚ ਹੀ ਹੈ ਵੀ ਜੇ ਕਿਸੇ ਬਾਹਰੋਂ ਸਾਈਨ ਕਰਨ ਨੂੰ ਆਉਣਾ ਪਏਗਾ, ਪਰ ਨਹੀਂ ਹੈ, ਕਿਸੇ ਵੀ ਸਟੇਟ ਦੇ ਵਿੱਚ ਮੋਬਾਈਲ ਨੋਟਰੀ ਜਿਹੜੀ ਆ ਹੋ ਜਾਂਦੀ ਆ, ਬਹੁਤ ਚੰਗੀ ਗੱਲ। ਨੋਰਮਲੀ ਦੇਖੋ ਹੁਣ ਜਿਵੇਂ 2 ਸਾਲ ਦੀਆਂ ਟੈਕਸ ਦੀਆਂ ਰਿਟਰਨਾਂ ਤੁਹਾਡੇ ਕੋਲ ਮੰਗਦੇ ਨੇ, ਜੇ ਤੁਸੀਂ ਸਪੋਜ਼ ਕਰੋ ਆਹ ਹੁਣ 21 ਹੈਗਾ, ਤੇ ਹਜੇ ਵੀ ਜੇ ਤੁਸੀਂ 19 ਦਾ ਟੈਕਸ ਭਰਿਆ ਹੋਇਆ ਤੇ 20 ਦੀ ਐਕਸਟੈਂਸ਼ਨ ਲਈ ਹੈ, ਫਿਰ ਵੀ ਤੁਹਾਡੀ 19 ਦੇ ਟੈਕਸ ਰਿਟਰਨ ਦੇ ਉੱਪਰ ਵੀ ਲੋਨ ਹੋ ਸਕਦਾ। ਫਿਰ ਤੁਹਾਨੂੰ ਜੇ ਤੁਸੀਂ ਸੈਲਫ ਇੰਪਲੋਇਡ ਹੈਗੇ ਹੋ, ਫਿਰ 2020 ਦੀ ਤੁਹਾਨੂੰ ਇੱਕ ਪ੍ਰੋਫਿਟ ਐਂਡ ਲਾਸ ਤੇ ਬੈਲੈਂਸ ਸ਼ੀਟ ਆਪਣੇ ਕਾਰੋਬਾਰ ਦੀ ਉਹ ਦਿਖਾਣੀ ਪੈਂਦੀ ਹੈ, ਨਾਲ 3 ਮਹੀਨੇ ਦੀ ਬੈਂਕ ਸਟੇਟਮੈਂਟ ਦਿਖਾਣੀ ਪੈਂਦੀ ਵੀ ਤੁਹਾਡਾ ਕੰਮ ਵਧੀਆ ਚੱਲਦਾ, ਤੇ ਉਹਦੇ ਬੇਸ ਤੇ ਵੀ ਕਹਿ ਲਓ ਵੀ ਜਿਹੜਾ ਲੋਨ ਹੈਗਾ ਹੋ ਸਕਦਾ। ਸੋ ਲੋਨ ਦੇ ਕਹਿ ਲਓ ਵੀ ਤਰੀਕੇ ਜਿਹੜੇ ਕਹਿ ਲਓ ਵੀ ਇਹ ਬਹੁਤ ਜ਼ਿਆਦਾ ਹੈਗੇ ਨੇ ਨਾ, ਵੀ ਕਿੱਦਾਂ ਉਹਨਾਂ ਨੇ ਤੁਹਾਡਾ ਲੋਨ ਕਰਨਾ। ਸਾਡਾ ਜਿਹੜਾ ਜਿਵੇਂ ਚੰਗੀ ਭਾਜੀ ਜਾਣਦੇ ਹੀ ਹੋ, ਓਵਰਆਲ ਜਿਹੜੀ ਗੱਲ ਹੈਗੀ ਹੈ, ਇੱਕ ਤਾਂ ਐਕਸਪੀਰੀਅੰਸ ਜਿਹੜਾ ਹੈਗਾ ਉਹ ਸਾਨੂੰ 9 ਸਾਲ ਹੋ ਗਏ ਆ, ਹਜ਼ਾਰਾਂ ਫੈਮਿਲੀ ਨੂੰ ਅਸੀਂ ਘਰ ਦਵਾ ਵੀ ਚੁੱਕੇ ਹਾਂ ਔਰ ਹੋਰ 30,000 ਨੂੰ ਅਸੀਂ ਘਰ ਦਵਾਉਣੇ ਵੀ ਹੈਗੇ, ਕਿਉਂਕਿ ਇਸਦੇ ਕੰਮ ਜਿਹੜਾ ਹੈਗਾ ਮਨੋਂ ਕਰਨੇ ਹੈਗੇ ਆ। ਸੋ ਲੋਨ ਦੇ ਸੰਬੰਧੀ ਕੋਈ ਵੀ ਕਿਸੇ ਨੂੰ ਕੋਈ ਮੁਸ਼ਕਲ ਆ ਰਹੀ ਹੈਗੀ ਆ ਜਾਂ ਨਹੀਂ ਹੁੰਦਾ ਜਾਂ ਉਹਦੇ ਮਨ 'ਚ ਕੋਈ ਸ਼ੰਕਾ ਹੈਗੀ ਹੈ, ਤੇ ਉਹ ਕਾਲ ਕਰਕੇ ਸਾਨੂੰ ਸਾਡੇ ਤੱਕ ਪੂਰੀ ਰੀਚ ਆਊਟ ਕਰਨ ਤਾਂ ਕਿ ਅਸੀਂ ਪੂਰੀ ਪੂਰੀ ਉਹਨਾਂ ਦੀ ਹੈਲਪ ਕਰ ਸਕੀਏ ਜੀ।
जी तो असी जरूर गल भी करनी चाहवा जी जो रियल एस्टेट न संबंधित भी है बहुत सारे दोस्त मित्र क्योंकि अजक बिजनेस दोबारा खुले ने बिजनेस लोग नवे बहुत लै रहे हैं खेतीबाड़ी वाले पास बहुत जा रही है तो जेंडर रियल एस्टेट जी है जी फिर वह बिजनेस वगैरह या खेतीबाड़ी का किसी ने खत्ते लेने ने उदे विच किवें हैल्प कर सकती है। हाँ जी सो जिहड़ा एक्चुअली ना ये जेंडर ग्रुप हैगा जेंडर ग्रुप दे विच कई कंपनीज हैगियां जिहड़ियां मेन हैगियां एक ते जेंडर मॉर्गेज हैगी जिहदे विच भी लोन्स का कम कराना हुंदा जी फिर जेंडर रियल एस्टेट हैगी है जिहदे विच इन्होंने घर खरीदना या बेचना हैगा फिर जेंडर कमर्शियल हैगी जी कमर्शियल विच जिहदे किसी ने गैस स्टेशन लिकर स्टोर अपार्टमेंट बिल्डिंग्स लेने होन या बेचने होन वो जेंडर कमर्शियल चाहिए फिर एक जेंडर एग हैगी है जी जेंडर एग जिहड़ी बनी हैगी है वो खत्तियां वास्ते हैगी है जे किसी ने खत्ते लेने हैं बेचने हैं खरीदने हैं या उन खत्तियां दा तुसीं रीफाइनेंस करवाउणा यह सारा कुछ जेंडर ग्रुप दे विच आ जांदा। सो सब तो जिहड़ी मैं तुहानूं एक गल बड़ी इंटरस्टिंग वो ये हैगी जी कि भाई साडे कम्यूनिटी दे विच ना कई वारी एक ही बंदे दे कोल सब कुछ हुंदा ट्रकिंग कंपनी भी हुंदी है खत्ते भी हैगे आ तीन चार घर भी है कोई लिकर शो गैस स्टेशन भी चलते हैं तो उन्होंने वास्ते सहूलत हो जाती भी एक जगह से सारा कुछ उन्होंने कट्ठे काम हो जाता जो मर्जी करवाना चाह जी सारा कुछ तो यह मतलब सारिया कमर्शियल वास्ते भी चाहे एग वास्ते भी तो नंबर सेम से ही संपर्क कर सकते या कोई अलग है पर्सनली मोहन सिंह चीमा जी बारे कि यह काम करन दा जिहड़ा इह लगन है जां इह हौसला है ये तुहाडे तरीका कह लो सीधे लफ्ज़ां दे विच ये तुहानूं कित्थों मिलिया तुहाडे अपने आप आया जां किसी कोलों अग्गे प्रेरणा मिली तुहानूं। हाँ जी जगी भाई सवाल का इदा है देखो जी मैं तो पहला कहूँगा कि वाहेगुरु की कृपा भी मैं मौका मिलिया भी बाहरले मुल्क चा के अपने सज्जना मित्रां दा भी हेल्प करन दा कह लो उन्होंने जुड़न दा एक तरीका भी इहो सीगा भी चलो कोई ऐसा काम करो जिहदे विच सानूं एक दूजे दी लोड़ पैंदी रहे ते इह जिहड़ा काम सीगा इह इहो जिहा काम सीगा भी इह मैं जदों खुद करवाउणा चाहुंदा सी तां अपने घर दा लोन ते मैनूं बहुत मुश्किल होई जी कहिण दा भाव भी मैनूं बड़ा ना सैटिस्फाइड जिहा मैं नहीं सीगा क्योंकि इन्नियां चीज़ां पुछण तों बाद भी उन्होंने मैनूं ना करती सी शुरू शुरू दे विच इह 1998 दी मैं गल कर रिहा जी। अच्छा जी ते उदों फिर मेरे मन च आया होया सीगा मैं किसी दिन मैं कहूँ जो मौका मिलया तो मैं ये काम करना चाहूँगा अपनी अपनी अपने भाईचारे वास्ते और जिहड़ी गल रही लगन की देखो मेरे डैड टीचर सीगे ते उन्होंने सानू एक डिसिप्लिन बड़ा दस्या होया सीगा फौजी भी सीगे ते टीचर भी सीगे ते जो छोटे होंदे मैं अपने खेतीबाड़ी भी करदा रहा थ्रैशरां दे काम भी कीता मैं अपने जो बचपन च सीगा ते उदों सवेरे 5 उठ के चले जांदे सी प्यालियां च काम करन डैडी होण नाल ते छुट्टियां गर्मियां दे विच भी काम करना ते ना तो उह जिहड़ा फिर इक तरह दी नेचर जी बन गई भी काम करना जिहड़ा हैगा उह बड़ा इंपोर्टेंट हैगा और उस तों इंपोर्टेंट बड़ी जी ਮਨੋ ਕੰਮ ਕਰੋ ਤੇ ਜੇ ਤੁਸੀਂ ਪੈਸੇ ਨੂੰ ਦੇ ਕੇ ਚੱਲੋਗੇ ਤੇ ਫਿਰ ਪੈਸਾ ਤੇ ਕਦੀ ਮੁੱਕਦਾ ਨਹੀਂ ਤੁਸੀਂ ਜਿੰਨੀ ਮਰਜ਼ੀ ਦੌੜ ਲਾ ਲਓ ਤਾਂ ਤੂੰ ਕਾਹੀ ਜਾਂਦਾ ਪਰ ਜੇ ਤੁਸੀਂ ਕਹੋ ਜੀ ਮੈਂ ਸਰਵਿਸ ਕਰਨੀ ਹੈ ਮੈਂ ਲੋਕਾਂ ਦੀ ਮਦਦ ਕਰਨੀ ਹੈ ਭਾਵੇਂ ਇੱਕ ਦੀ ਕਹੋ ਤੇ ਭਾਵੇਂ 1000 ਦੀ ਕਰੋ ਉਸ ਉਹ ਬਰਾਬਰ ਹੈ ਉਹ ਇਹ ਮਜ਼ਾ ਸਾਨੂੰ ਆਉਂਦਾ ਕੰਮ ਕਰਨ ਦਾ ਵੀ ਲੋਕਾਂ ਦੀ ਹੈਲਪ ਕਰਨਾ ਜੀ ਦੋ ਚੀਜ਼ਾਂ ਦਾ ਮੈਂ ਹੋਰ ਜ਼ਿਕਰ ਕਰਨਾ ਚਾਹੂੰਗਾ ਜ਼ਰੂਰ ਕਿ ਇੱਕ ਤਾਂ ਤੁਹਾਡਾ ਬਹੁਤ ਵਧੀਆ ਕੁਆਲਿਟੀ ਜਿਹੜੀ ਤੁਹਾਡੀ ਜਾਂ ਤੁਹਾਡੇ ਸਟਾਫ ਦੀ ਇਹ ਲੱਗੀ ਕਿ ਆਮ ਅਸੀਂ ਕੋਈ ਵੀ ਕੰਮ ਹੋਵੇ ਕਿਸੇ ਮਹਿਕਮੇ ਨਾ ਹੋਵੇ ਚਲੋ ਚਾਹੇ ਰੀਅਲ ਸਟੇਟ ਦੀ ਗੱਲ ਕਰੀਏ ਮੌਰਗੇਜ ਦੀ ਗੱਲ ਕਰੀਏ ਤੇ ਆਪ ਫੋਨ ਕਰਕੇ ਕਈ ਕਈ ਵਾਰੀ ਫੋਨ ਕਰਕੇ ਲੋਕਾਂ ਨੂੰ ਪਤਾ ਲੱਗਦਾ ਜੀ ਵੀ ਸਾਡਾ ਸਟੇਟਸ ਕੀ ਹੈ ਕੰਮ ਕਿੱਥੇ ਖੜਾ ਤੁਹਾਡੇ ਸਟਾਫ ਦੀ ਇਹ ਖਾਸੀਅਤ ਹੈ ਕਿ ਕਿਉਂਕਿ ਤੁਸੀਂ ਹੈੱਡ ਹੋ ਅਤੇ ਤੁਹਾਡਾ ਅਗਾਂਹ ਸਟਾਫ ਵੀ ਉਨਾ ਹੀ ਵਧੀਆ ਕਿ ਉਹ ਤੁਹਾਡਾ ਸਟਾਫ ਆਪ ਅਪਡੇਟ ਕਰਦਾ ਜੀ ਤੁਹਾਡਾ ਕੇਸ ਡਿਲੇ ਹੈ ਤੁਹਾਡਾ ਕੇਸ ਹੋ ਗਿਆ ਤੁਹਾਡਾ ਅੱਜ ਆ ਹੋਜੂ ਅੱਜ ਕੱਲ੍ਹ ਹੋਜੂ ਇੱਕ ਤਾਂ ਇਹ ਬੜੀ ਚੰਗੀ ਚੀਜ਼ ਲੱਗੀ ਦੂਜੀ ਚੰਗੀ ਚੀਜ਼ ਇਹ ਹੈ ਜੀ ਤੁਸੀਂ ਦੁਨੀਆ ਪੈਸੇ ਕਮਾਉਂਦੀ ਹੋਊ ਦੁਨੀਆ ਬਿਜ਼ਨਸ ਕਰਦੀ ਹੋਊਗੀ ਪਰ ਅਸੀਂ ਪਰਸਨਲੀ ਮੋਹਨ ਸਿੰਘ ਚੀਮਾ ਜੀ ਦੀ ਗੱਲ ਕਰੀਏ ਤਾਂ ਉਹ ਸੋਸ਼ਲ ਕੰਮ ਵੀ ਬਹੁਤ ਕਰਦੇ ਨੇ ਕੋਈ ਸੋਸ਼ਲ ਪ੍ਰੋਗਰਾਮ ਹੈ ਈਵੈਂਟ ਹੈ ਧਾਰਮਿਕ ਹੈ ਜਾਂ ਅਸੀਂ ਕਿਸਾਨਾਂ ਦੀ ਗੱਲ ਕਰ ਲਈਏ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਤੁਸੀਂ ਬਹੁਤ ਵੱਡੇ ਵੱਡੇ ਬਿੱਲ ਬੋਰਡ ਲਵਾਏ ਆ ਪੂਰੀ ਹੈਲਪ ਵੀ ਕੀਤੀ ਇੰਡੀਆ ਦੇ ਵਿੱਚ ਸੋ ਇਹ ਚੀਜ਼ਾਂ ਹਰ ਕਿਸੇ ਬਿਜ਼ਨਸ ਦੇ ਵਿੱਚ ਨਹੀਂ ਹਰ ਕਿਸੇ ਬੰਦੇ ਕੋਲ ਨਹੀਂ ਹੁੰਦੀਆਂ ਇਹਦੇ ਵਾਸਤੇ ਵੀ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਥੈਂਕ ਯੂ ਜੀ ਭਾਈ ਥੈਂਕ ਯੂ ਜੀ ਜੀ ਬਹੁਤ ਮਿਹਰਬਾਨੀ ਜੀ ਫਿਰ ਅਗਲੇ ਹਫ਼ਤੇ ਅਸੀਂ ਫਿਰ ਕਿਸੇ ਨਾ ਕਿਸੇ ਵਿਸ਼ੇ 'ਤੇ ਗੱਲ ਕਰਾਂਗੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਮੋਹਨ ਸਿੰਘ ਚੀਮਾ ਜੀ ਥੈਂਕ ਯੂ ਜਗੀ ਭਾਈ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਸਭ ਨੂੰ
ਸਾਹਿਬ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਬਹੁਤ ਵਧੀਆ ਜਾਣਕਾਰੀ ਮੋਰਗੇਜ ਦੀ ਅਤੇ ਰੀਅਲ ਅਸਟੇਟ ਦੀ, ਕਿਸੇ ਵੀ ਤਰ੍ਹਾਂ ਦੀ ਕਮਰਸ਼ੀਅਲ ਕਹਿ ਲਓ, ਚਾਹੇ ਆਪਾਂ ਐਗਰੀਕਲਚਰ ਦੀ ਗੱਲ ਕਰ ਲਈਏ, ਚਾਹੇ ਘਰਾਂ ਦੀ ਗੱਲ ਕਰ ਲਈਏ, ਹਰ ਤਰ੍ਹਾਂ ਦਾ ਸਾਰਾ ਕੰਮ ਇੱਕੋ ਛੱਤ ਥੱਲੇ ਹੁੰਦਾ। ਲੋੜ ਹੈ ਇੱਕ ਕਾਲ ਕਰਨ ਦੀ, 509-905-2575 ਨੰਬਰ ਇਹਦਾ ਹੈਗਾ, ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਚਾਹੋ ਲੈ ਸਕਦੇ ਹੋ। ਉਮੀਦ ਕਰਦਾ ਹੈ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮੈਨੂੰ ਆ ਗਿਆ ਜੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।